बिस्मिल्लाहिर्रहमानिर्रहीम अस्सलाम वालेकुम। मैं से सारे उम्मीद कांत सिस्टा ठीक ठाक हो गया जलो करने शुरू। मेरी कल वाली वीडियो तुम्हें वेख्या होगा कि असं मछलियां फड़िया हैं तो तीन मछलियां हो गई हैं, एक पहला ही दो फड़िया हैं। तो मछलियां सच्ची गल बड़ी धूं दिता दे असं दाबले रखिया ना तो दाबले छाल मार जाने बाहर निकल जाती हैं तो बिल्ली भी मगर लग जाती, बिल्ली उन्होंने पैरों के नाल रोई फिरदी है। तो फिर अज जी सलाह बनी है कि बोरी कहते हैं तल के खाइयो मछलियां, मतलब कि तल देना मैं तो खा लियो। तो हूँ फिर तलने मछलियां आ वेख लो जी मछलियों के कोल जे जिदू मछली बाहर निकली ना इन्हें पैर मार मूर के उधर लै जाना पानी से दूर तो फिर उन्हें मार जाना है। हाँ यार नहीं दिता जे मतलब घर दियाँ जे ये आप ही मतलब कि पानी ता थोड़ा रखे आप ही ना बाहर छाल मार लेंदियाँ जे फिर बिल्ली पैर मारती रही है भाई क्या नेड़े आँगी खाती नहीं पैर मार मार के पानी तो दूर लै जाती है तो फिर उन्हें पानी तो बगैर मरना ही आप वेखो कि खुराक भाई खुराक नहीं खानी है। मेरी सलाह ही मछलियाँ और फड़ लें पर बुरे कहते बहुत लालच भी नहीं करीदा अना ना कई बड़ी मछली लगती नहीं। हूँ अभी एक दिन सुबह तो लैके शाम तक बैठे रहो भाएं ना लगे तो एक दिन अजय तुम जाकर कुंडी सुटी तो पहली कुंडी से आइए तो यह कोई नहीं पता होंगे कैस टाइम लग जाते कैस टाइम नहीं। कल भी अभी दो तीन घंटे खलोते हैं तो दो मछलियाँ फड़िया गई हैं, तीन फड़िया गई हैं तो एको बेचारी नहीं रही मतलब कि नहीं बची, उन्हें कुंडी पोती निकाल ही मर गई। तो हूँ दो मछलियां फड़िया गई कल तीन चौं घंटे अजे तो अब फिर गए तो फिर तीन चार घंटे ला के दो तीन मछलियां फड़ा तो वास्ते बड़ी कहते जो तीन मछलियां घर पईयां ना इन्हों असी पका लें मछली खानी आ कहनी हाँ दोबारा पूछने मछली खानी आ मैं मछली खानी है मछली खानी आ देखे जे बोलती कहनी मैं मछली खानी बोर ही जा गए जे भाई अबू जी। हाँ जी फिर मछलियाँ कैसे पकानी है की करना मछलियाँ मछलियाँ साफ सुथरा करके बना के। हाँ जी फिर पका लो तो आइए फिर साफ सुथरा करिए त्रै मछलियाँ ने करनिया ने। हाँ जी पकावे खावे रख फिर फटी उ छुरी। हाँ जी उन्होंने मैं साफ करके दिन देना फिर बोटे बना टाल के खा ले। हेलो अबू थोड़ा नहीं लभ गई एक बाकी एक निकी बाकी दो सही हेलो बोरी मछलियां काट दे पे ने ते मेनू पता नहीं की होंदे आ खादी तो बड़ी बड़ी है मतलब के काट दिया नहीं कदी देखिया कर दें मैं पहली बार देखा दिया तो हूँ बोरी कर दे पे तो पता नहीं मैंने की होते हैं तो चलो बोरी कर लेंगे ने मतलब के इसी बात बोर कर लेंगे फिर जाके देखा ना तुम खावगा बोटियां कर दें। हाँ वेखो मुके सारी जीबा कर छड़ीए तो हजे वेल दी फिर जी ये की है भाई जान हूँ पुत्र गोश्त भी जान हूँ तू लगे जे भाई हम मछलियाँ थोड़ा जहा आटा लैंदा जी तो लून लैंदा जी ये करना ये मछलियों साफ करना जल्दी जल्दी कर लो मेरे ढिड चूहे दौड़ा ने मछली वाले मैं मछली वाली भुख लग गई फिर हमने साफ कर लेने तो तेरे चूहे हटा देने सहेब। हाँ जी नमक तो आटे ने मछली साफ करिए ना। हाँ जी इस जी बू होंगी वह भी तुर जाती है। हाँ जी तो साफ ही अच्छी तरह हो जाता है जो चुकनाहट होंगी ना वो उतर जाती है बोटी रह गई कंडे होंगे ने बोड़ी चंगी तरह आटा ला दे चंगी तरह साफ होगी ना। हां फिर बदबू नहीं आएगी बोरी छुरी ने साफ कर ला पे किन्नी घोर साफ करनी जे जिन्नी साफ कर ली उन्नी थोड़ी सहेब लिया चंगी तरह धो तो के साफ करके लिया है बुजी
ਤੁਸੀਂ ਕਹਿੰਦੇ ਚੰਗੀ ਤਰ੍ਹਾਂ ਸਾਫ਼ ਕਰਨੇ ਆਪਣੇ ਆਪ ਰੱਸੀ ਜਾਂਦੇ ਆ ਆਟਾ ਸਾਰਾ ਸਹੀ ਨਾ ਆਟਾ ਫਿਰ ਸਾਫ਼ ਹੋ ਜਾਂਦੀ ਹੈ ਤੁਸੀਂ ਤਲਦੇ ਨਹੀਂ ਆ ਮੈਂ ਤਲਦੇ ਤੂੰ ਤਲਦੇ ਬਸ ਹੁਣ ਤਾਂ ਕੰਮ ਹੋ ਗਿਆ ਬੇਸਣ ਲੂਣ ਮਿਰਚ ਲਾਉਣੀ ਬਸ ਤੁਹਾਡਾ ਕੰਮ ਹੈ ਪਕਾਉਣ ਦਾ ਤੇ ਮੇਰਾ ਕੰਮ ਹੈ ਸਿਰਫ ਖਾਣ ਦਾ ਹੁਣ ਇੱਕ ਇੱਕ ਕੰਮ ਕਰਨਾ ਵੰਡ ਕੇ ਤੁਸੀਂ ਪਕਾਓ ਮੈਂ ਖਾਵਾਂਗਾ ਇਹਦੀ ਦੋ ਦੋ ਬੋਟੀਆਂ ਨਾ ਕਰ ਲਈਏ ਕਿਰਿਆ ਨਹੀਂ ਇਹ ਪੂਰੀ ਬਹੁਤ ਹੀ ਸੋਹਣੀ ਲੱਗਣੀ ਜੀ ਪਤਾ ਲੱਗ ਪਤਾ ਤਾਂ ਲੱਗੇ ਨਾ ਮਛਲੀ ਬਣਾਈਏ ਜੀ ਬੋਟੀ ਹੋਏਗੀ ਪਤਾ ਕਿਹਦੀ ਬੋਟੀ ਹੈ ਬੇਸਣ ਵੀ ਲਿਆਂਦਾ ਜੀ ਹੁਣ ਬੇਸਣ ਪਾਉਂਦੇ ਜੇ ਬੋੜੀ ਪਰਾਤ 'ਚ ਅਤੇ ਇਹਦੇ ਵਿੱਚ ਲੂਣ ਮਿਰਚ ਲਾਉਣਗੇ ਅਤੇ ਲਾਉਣਗੇ ਮਛਲੀ ਸਾਰਨਾ ਪਹਿਲਾਂ ਲੂਣ ਦੀ ਵਾਲੀ ਹੁਣ ਪੂਰਾ ਜਿਹਾ ਰੱਖਿਆ ਵੀ ਤਾਂ ਬਹੁਤ ਨਾ ਹੋਈਏ ਅੱਛਾ ਹਾਂਜੀ ਹੁਣ ਹਲਦੀ ਦੀ ਵਾਲੀ ਜੇ ਬਈ ਪਾਹਰੋ ਪਾਹਰੋ ਪੂਰੀ ਜੀ ਪਾਇਓ ਹੁਣ ਜੇ ਦਸ ਬਾਰਾਂ ਫੜ ਲੈਣੀ ਆ ਪਰ ਮੈਂ ਤਾਂ ਨਹੀਂ ਗਿਆ ਮੈਂ ਆਖਿਆ ਕੀ ਪਤਾ ਕਿੰਨੇ ਚਿਰ 'ਚ ਲੱਗਣੀ ਮਛਲੀ ਭਾਵੇਂ ਸ਼ਾਮਾਂ ਤੱਕ ਮਛਲੀ ਨਾ ਲੱਗੇ ਅਤੇ ਆਹ ਵੀ ਤਿੰਨ ਰਹਿ ਜਾਣ ਇਹ ਵੀ ਤਿੰਨ ਨਾ ਖਾਧੀਏ ਜਾਣ ਇੰਨਾ ਕੁ ਪਾਣੀ ਬੜਾ ਹੈਲੋ ਕੋਲੀ ਏ ਇਹ ਤਾਂ ਥੋੜ੍ਹਾ ਜਿਹਾ ਬਣ ਗਿਆ ਬੇਸਣ ਉਹ ਤੂੰ ਬੇਸਣ ਖਾਣਾ ਨਹੀਂ ਪਰ ਮੱਛੀਆਂ ਦੇ ਉੱਤੇ ਲੱਗੇ ਲੱਭੇ ਤਾਂ ਸਹੀ ਨਾ ਲੱਭੇ ਵਾ ਕਿ ਉਹ ਹੁਣ ਉਨਾ ਕੁ ਬੇਸਣ ਬਣਾ ਲਈ ਫਿਰ ਮੇਰਾ ਬੇਸਣ ਹੀ ਹੋ ਜਾਏਗਾ ਮੱਛਲੀਆਂ ਰਹਿਣ ਦੋ ਬੇਸਣ ਹੀ ਬਣਾਓ ਅੱਜ ਵੇਖ ਮੱਛਲੀ ਨੂੰ ਬਣਾ ਕੇ ਬੇਸਣ ਲੱਗੇਗਾ ਬੇਸਣ ਮਛਲੀ ਬੇਸਣ ਹੀ ਬੇਸਣ ਕਰ ਦਿੱਤਾ ਜੀ ਅੱਬੂ ਜੀ ਆਪੀ ਤੂੰ ਆਖੇ ਤੂੰ ਤਾਂ ਜਾਂਦਾ ਹੋਰ ਬੇਸਣ ਲਾਓ ਮਛਲੀਆਂ ਨੂੰ ਬਿੱਲੀ ਵੀ ਆ ਗਈ ਜੀ ਮਗਰ ਤੁਹਾਡੇ ਪਿੱਛੇ ਬੈਠੀ ਲੋਕ ਉਹ ਕੁਛ ਨਹੀਂ ਦਿੰਦੇ ਚੰਗੀ ਬੜੀ ਦੇਖਿਓ ਕਿਤੇ ਬੋਟੀ ਨਾ ਲਾਈਏ ਮਛਲੀ ਦੀ ਆਪਣੀ ਨਹੀਂ ਖੜਦੀ ਬੇਸਣ ਸਾਡਾ ਲੱਗ ਗਿਆ ਜੀ ਫਰਿੱਜ ਰੱਖ ਇਹਨਾਂ ਨੂੰ ਫਰਿੱਜ ਰੱਖਾਂਗੇ ਫਰਿੱਜ ਰੱਖ ਫਰਿੱਜ ਰੱਖਾਂਗੇ ਸਹੀ ਤਰ੍ਹਾਂ ਨਾਲ ਬੇਸਣ ਲੱਗ ਜਾਓ ਬੋਟੀਆਂ ਦੇ ਨਾਲ ਅਤੇ ਫਿਰ ਪਕਾ ਕੇ ਖਾਵਾਂਗੇ ਆਏ ਮਈਏ ਲੋ ਬਾਈ ਹੁਣ ਹੈ ਅੱਬੂ ਜੀ ਹਾਂਜੀ ਫਰਿੱਜ 'ਚ ਕਿੰਨਾ ਕੁ ਚਿਰ ਰੱਖਣੀ ਤਕਰੀਬਨ ਇੱਕ ਘੰਟਾ ਸਿਰਫ ਹਾਂ ਉਹ ਜ਼ਿਆਦਾ ਦੇਰ ਵੀ ਰੱਖੀ ਜਾ ਸਕਦੀ ਹੈ ਜਿੰਨੀ ਦੇਰ ਜ਼ਿਆਦਾ ਰੱਖੇਗਾ ਉਨੇ ਜ਼ਿਆਦਾ ਮਜ਼ੇਦਾਰ ਬਣੇਗੀ ਅਸੀਂ ਮਜ਼ੇਦਾਰ ਨਹੀਂ ਅਸੀਂ ਉਹ ਨਹੀਂ ਖਾਣੀ ਹੈ ਚਲੋ ਫਿਰ ਵੀ ਅੱਧਾ ਪੌਣਾ ਘੰਟਾ ਤਾਂ ਰੱਖਣੀ ਪੈਣੀ ਤਕਰੀਬਨ ਇੱਕ ਘੰਟਾ ਕੁ ਹੋ ਗਿਆ ਜੀ ਸਾਨੂੰ ਮੱਛੀਆਂ ਫਰਿੱਜ 'ਚ ਰੱਖੀਆਂ ਅਤੇ ਹੁਣ ਫਿਰ ਅਸੀਂ ਘਿਓ ਪਾ ਕੇ ਅਤੇ ਮਤਲਬ ਕਿ ਘਿਓ ਗਰਮ ਕਰਨ ਲੱਗੇ ਹਾਂ ਸਿਲੰਡਰ ਸਿਲੰਡਰ ਅਸੀਂ ਬਾਹਰ ਲਿਆਂਦਾ ਘਿਓ ਗਰਮ ਕਰਨੇ ਹਾਂ ਅਤੇ ਫਿਰ ਉਹਨਾਂ ਤੱਕ ਥੋੜ੍ਹੀ ਜਿਹੀਆਂ ਹੋਰ ਸਹੀ ਹੋ ਜਾਣਗੀਆਂ ਹੈ ਅੱਬੂ ਜੀ ਉਹਨਾਂ ਤੱਕ ਥੋੜ੍ਹੀ ਜਿਹਾ ਹੋਰ ਸਵਾਦ ਵੱਧ ਜਾਏਗਾ ਉਹਨਾਂ ਦਾ ਹੋ ਗਈਆਂ ਨੇ ਸਹੀ ਹੁਣ ਹੁਣ ਫਰਾਈ ਕਰੀਏ ਤੁਸੀਂ ਕਹਿੰਦੇ ਨਹੀਂ ਜਿੰਨਾ ਰੱਖੋਗੇ ਉਹਨਾਂ ਦਾ ਸਵਾਦ ਵਧੇਗਾ ਆ ਤੇ ਹੋ ਗਿਆ ਬਸ ਹੁਣ ਖੜੀ ਆ ਮਛਲੀਆਂ ਹੈ ਅੱਬੂ ਜੀ ਹਾਂਜੀ ਮਛਲੀਆਂ ਤਾਂ ਜੰਮ ਗਈਆਂ ਚਾਪੀ ਤਾਂ ਹੀ ਫਰਿੱਜ ਰੱਖੀਆਂ ਹਨਾ ਘਿਓ ਵੀ ਗਰਮ ਹੋ ਗਿਆ ਘੀ ਹਮਾਰਾ ਗਰਮ ਹੋ ਚੁੱਕਾ ਹੈ ਅਬ ਹਮ ਇਸਮੇ ਮਛਲੀ ਫਰਾਈ ਕਰੇਂਗੇ ਉਰਦੂ 'ਚ ਆ ਗਏ ਤੁਸੀਂ ਅੱਬੂ ਜੀ ਉਰਦੂ ਹੁਣ ਪੱਕ ਜਾਣ ਬਸ ਜਲਦੀ ਜਲਦੀ ਮਛਲੀਆਂ ਫਰਾਈਆਂ ਹਾਏ ਹਾਏ ਅੱਬੂ ਜੀ ਦੇ ਹੱਥ ਜੀ ਉਹ ਵੀ ਮਛਲੀ ਫਰਾਈ ਹਾਏ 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 ਹੈ ਅੱਬੂ ਜੀ ਮਜ਼ੇ ਨਹੀਂ ਆਏ ਨੇ ਤੁਸੀਂ ਮੇਰੀ ਭੈਣ ਦੇ ਕੰਮ ਚੈੱਕ ਕਰ ਲਓ ਆਮ ਨਾਲ ਸਾਡਾ ਥੋੜ੍ਹਾ ਜਿਹਾ ਬੇਸਣ ਵੱਧ ਗਿਆ ਨਾ ਵਿੱਚ ਆਲੂ ਕੱਟ ਕੇ ਸੁੱਟ ਗਈ ਹੈ ਅੱਬੂ ਨੂੰ ਕਹਿ ਗਈ ਕਿ ਪਕੌੜੇ ਬਣਾ ਰਹੇ ਦੋ ਅੱਬੂ ਜੀ ਨਾ ਮਛਲੀ ਨਹੀਂ ਦੇਣੀ ਇਹਨਾਂ ਪਕੌੜੇ ਖਾਣੇ ਇਕੱਲੇ ਪੁੱਤਰ ਉਹਨੂੰ ਪਹਿਲਾਂ ਹੀ ਪਤਾ ਮਛਲੀ ਭਾਈ ਨੇ ਨਹੀਂ ਦੇਣੀ ਤਾਂ ਆਲੂ ਕੱਟ ਕੇ ਰੱਖ ਗਈ ਵਿੱਚ ਚਲੋ ਵੀ ਮਛਲੀਆਂ ਜਿਹੜੀਆਂ ਪਾਗੀਆਂ ਨੇ ਪਾਗੀਆਂ ਨਾ ਕੱਢ ਲਓ ਫਿਰ ਕੇ ਖਾਈਏ ਅੱਗੇ ਬੜੀ ਮੁਸ਼ਕਲ ਸਬਰ ਕੀਤਾ ਇਹਨਾਂ ਦੇ ਚੱਕੋ ਪਲੇਟ ਚਲੋ ਬਈ ਮਛਲੀਆਂ ਹੱਡੀਆਂ ਆ ਗਈਆਂ ਜੀ ਆ ਜੇ ਵੀ ਸਾਡੀਆਂ ਤਿੰਨ ਮਛਲੀਆਂ ਕੱਲ੍ਹ ਦੀ ਸਾਡੀ ਮਿਹਨਤ ਜਿਹੜੀਆਂ ਕੱਲ੍ਹ ਅਸੀਂ ਫੜੀਆਂ ਹਨ ਹੁਣ ਅੱਬੂ ਦੇ ਪਕੌੜੇ ਬਣਾਉਂਦੇ ਮਛਲੀਆਂ ਹੱਡੀਆਂ ਬਣ ਗਈਆਂ ਜੇ ਅਤੇ ਮਾਸ਼ਾਅੱਲਾ ਬੜੀ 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 ਅੱਛੀ ਖੁਸ਼ਬੂ ਆਉਂਦੀ ਜੇ ਤੁਹਾਨੂੰ ਖਾ ਕੇ ਵੇਖਾਂਗੇ ਕਿਵੇਂ ਦੀ ਹੈ ਮਾਸ਼ਾਅੱਲਾ ਯਾਰ ਵੇਖ ਕੇ ਮੂੰਹ 'ਚ ਪਾਣੀ ਆਉਂਦੇ ਆ ਅੱਬੂ ਹੋਰੀ ਕਹਿੰਦੇ ਤੂੰ ਇਕੱਲਾ ਹੀ ਚੱਖ ਲੈ ਅੱਬੂ ਅੱਜ ਬਲੀਮੇ 'ਚ ਜਾਣਾ ਨਾ ਅਤੇ ਅੱਬੂ ਹੋਰੀ ਕਹਿੰਦੇ ਫਿਰ ਉੱਥੋਂ ਮੈਂ ਖਾਣਾ ਪੀਣਾ ਜੇ ਘਰੋਂ ਹੀ ਖਾ ਗਏ ਫਿਰ ਉੱਥੇ ਜਾ ਕਿੱਥੇ ਖਾਦੇ ਜਾਣਾ
ਤੇ ਐਂਡੇ ਬੋਰੀ ਸਿੰਘ ਕਹਿੰਦੇ ਨੇ ਮੈਂ ਕਿਹਾ ਬੋਰਾ ਨੂੰ ਕਿ ਬਈ ਤੁਸੀਂ ਉੱਥੇ ਜਾ ਖਾਇਓ ਮੈਂ ਚੱਕ ਲੈਂਦਾ ਤੁਸੀਂ ਉੱਥੇ ਉੱਥੋਂ ਸ਼ਾਵਾਂ ਚੱਕਿਓ ਮੈਂ ਇੱਥੋਂ ਚੱਕ ਲੈਂਦਾ ਅਤੇ ਚੱਕਨੇ ਆ ਬਈ ਉਹਨੂੰ ਆਏ ਹਾਏ ਮਾਸ਼ਾਅੱਲਾ ਮਜ਼ਾ ਹੀ ਮਜ਼ਾ ਮੈਂ ਇਕੱਲਾ ਹੀ ਹਾਂ ਇੱਥੇ ਅਤੇ ਇੱਕੋ ਜਣਾ ਹੋਰ ਆਉਂਦੇ ਆ ਬਾਜਬ ਨਹੀਂ ਤੁਸੀਂ ਵਿਆਹ 'ਚ ਨਹੀਂ ਜਾਣਾ स्वाद नहीं आया फिर होकर लैन दो हजे स्वाद नहीं आया तो नहीं फड़ ली ਤਿਆਰ ਹੀ ਮੇਰਾ ਅੱਜ ਦਾ ਵਲੋਗ ਉਮੀਦ ਕਰਾਂ ਤੁਹਾਨੂੰ ਚੰਗਾ ਲੱਗਾ ਹੋਏਗਾ ਚੰਗਾ ਲੱਗਾ ਹੋਏ ਤਾਂ ਲਾਈਕ ਕਰਿਓ ਸ਼ੇਅਰ ਕਰਿਓ ਆਪਣੇ ਦੋਸਤ ਭਾਵ ਨਾਲ ਨਾ ਜੇ ਦੋਸਤ ਮੇਰੇ ਚੈਨਲ 'ਤੇ ਨਵਾਂ ਮੇਰੇ ਚੈਨਲ ਨੂੰ ਕਰ ਸਬਸਕ੍ਰਾਈਬ ਫਿਰ ਬਣਾ ਕੇ ਅਗਲੀ ਵੀਡੀਓ 'ਚ ਲਾ ਹਾਫੀਜ਼।